ਫ੍ਰੀ ਦੇ ਵਿੱਚ ਤੁਸੀਂ ਆਪਣੀ ਬੱਕਰੀਆਂ ਦੀਆਂ ਉਮਰ ਚੈੱਕ ਕਰ ਸਕਦੇ ਹੋ ਅਤੇ ਉਹ ਤੁਸੀਂ ਫ੍ਰੀ ਦੇ ਵਿੱਚ ਪਤਾ ਕਰ ਸਕਦੇ ਹੋ ਕਿ ਤੁਹਾਡੀ ਬੱਕਰੀ ਦੀ ਕਿੰਨੀ ਉਮਰ ਹੈ, ਕਿੰਨੇ ਦੰਦ ਹੈ, ਦੁੱਗਾ ਤਿੱਗਾ। ਫ੍ਰੀ ਦੇ ਵਿੱਚ ਜਾਣਕਾਰੀ ਸਾਰੀ ਆਪਣੇ ਪੇਜ 'ਤੇ ਪਈ ਹੈ। ਵੀਰਾਂ ਨੂੰ ਬੇਨਤੀ ਹੀ ਹੈ ਜਿਹੜੇ ਨਵੇਂ ਜੁੜ ਰਹੇ ਹੋ, ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰਕੇ ਸ਼ੇਅਰ ਕਰਕੇ ਫੋਲੋ ਕਰ ਲਿਓ ਕਿ ਤੁਹਾਨੂੰ ਬੱਕਰੀ ਪਾਲਣ ਦੀ ਪੂਰੀ ਜਾਣਕਾਰੀ ਫ੍ਰੀ ਦੇ ਵਿੱਚ ਤੁਹਾਨੂੰ ਇਸ ਪੇਜ 'ਤੇ ਹੀ ਮਿਲ ਰਹੀ ਹੈ ਕਿ ਕਿਵੇਂ ਕਿਵੇਂ ਤੁਸੀਂ ਉਹਨਾਂ ਦੀ ਖੁਰਲੀਆਂ ਬਣਾ ਕੇ ਕਿਵੇਂ ਕਿਵੇਂ ਤੁਸੀਂ ਉਹਨਾਂ ਨੂੰ ਕਿਹੜੀ ਕਿਹੜੀ ਚੀਜ਼ ਖਵਾਉਣੀ ਹੈ, ਕਿਹੜੀ ਕਿਹੜੀ ਵੈਕਸੀਨ, ਕਿਹੜੀ ਕਿਹੜੀ ਉਹਦੀ ਦਵਾਈ ਹੈ ਡੀਵਰਮਿੰਗ ਵਾਸਤੇ, ਕਿਹੜੀ ਕਿਹੜੀ ਉਹਦੀ ਮੈਡੀਸਨ ਹੈ, ਸਾਰੀ ਫ੍ਰੀ 'ਚ ਪਈ ਹੈ। ਪੇਜ ਨੂੰ ਲਾਈਕ ਕਰਕੇ ਗਾਹਾਂ ਸ਼ੇਅਰ ਕਰ ਲਿਓ। ਧੰਨਵਾਦ ਮੇਰਾ ਵੀਰ।